जिम की ड्यूटी अपनी चली जाती है तो इन्ने बंदे जिम च है जिन्ने जे ये झोना लाने बग जा क्या बूटे मैं इन्ने बंदे आ जिम च जे इन्हों झोना लाने ले जाइए है चलेगा वो झोना लाने चलोंगे भाई वो तू कि लंघ गया गोरखे जहा इधर मुड़ के झोना लाने जाना रेट पूरा मिलूगा बहुत यार इन्ने बंदे चल जान गए मेरा काम चल जूगा यार तैयार ले भाई सारे तैयार है गे ते भाई जीवनजोत सिंह इन चलो घर दे बंदे इन ले जाएंगे झोना लाने जाने एक दिन छुट्टी मार दी ये बस यही होंगे है जी नहीं करता घरे आऊ वाले नींद उतरी नहीं रे बूटिया भाई साहब पक्के कर ले आप ठेकेदार कि आ गया ठेकेदार नहीं हथ फेरी करा देंगे माड़ा काम इंजन करा देंगे ट्रैक्टर तो पहला ठेकेदार ओ ठेकेदार रेट की गल कर ला रेट की गल कर ला चल ना हो लेबर आले नूं भी पता हुंदा एक गुट्टी 500 दी लावांगे जी हां भाई फिर कहेंगे मैनू बुलाया ही नहीं रोज कहना यार एक दिन चल बड़ो यार झोना लवा कोई दो ढाई किले का लाके आउणगी ते खाण पीण सेवा फुल होगी ठीक है जिहड़ी माया झोने दिने वो खाण पीण ते ला देंगे हां भाई चल रही है भाई अपनी जिम की ड्यूटी ते जिम च इन्हां नूं हासी मजाक रोज करदा मैं जे तुसीं मेरे इन्ने जाने झोना लाउण वग जाओ मेरे दो ढाई किले का रोज लाया करो दो चार दिन अपना काम हो जूगा चाचे ताया दे भी लवा दें जिन्हें एक बंदे जानता वे खाण पीण फुल हो जूगा तो खैर हासी मजाक दी गल्लां हो जांदियां ने तो कई बार इदा काम चला भी लैंदा कोई बड़ा लालची बंदा हो पर आप लालच नहीं करते तो गुड मॉर्निंग जी सत श्री अकाल सारे वेलकम बैक टू माई न्यू ब्लॉग तो जे आया सारे का पंजाबी तो स्वागत है भाई तो जिम की ड्यूटी तो बाद तो अगले काम कार आप घर जाके अपने दसते हैं तो बने रहो ब्लॉग के नाल एंड तक लाइक करना भुलिया ना करो वीर बन के तो दिन हजे चढ़िया नहीं आ सूरी साहब उगरन गए उतों पानी वाली टैंकी के पिछों तो बाकी दुकाना दुकाना हले खुलियां ने 5:30 का टाइम आ सवेरे सवेरे तो शांति आ सड़कों पर तो डॉग साग आप गरदौरी करते फिरते ने भाई तो बाकी लाइक जरूर कर दिया करो वीर बन के तो हम ला लीए जिम की ड्यूटी तो फिर मिलते हैं घर जाके जिम की ड्यूटी ला के सीधा आ गए खेत में तो रोटी पानी खा के हमने आके इतने लिटर बंद कर लिया तो इधर भाई गग्गू साहब तो सामने लगे हुई वो पाइपा एक बोर की आ एक मोटर की आ पाइपलाइन निकलती इतने तो चाह पी के आया घरों तो चाह का कहीं कोई फायदा जहा लग्या नहीं मैनू वैसे तो खेत आँदे आँदे फुल नींद चढ़ी जाती थी अगू की अखों भी देख सकते नींद चढ़ी हुई मैंने भी पूरी ट्रैक्टर भी इतों पही तो ऐ लगता इधर उतरू इधर उतरूगा तो हम थले उतर जी नहीं करता तो ऐ लगता पाइपा वो लाइनिया बहनी है तो पाइपा लाने ना असं फिर इस तो पहला वहाँ कही तो ला के आने दो मिनट चुट्टी उ पिछे खाल जा सैट करके आने अपना वो सामने वाला तो उन्हें वहाँ ना नींद लै जू तो फिर आप करा कद्दू कदैला देख लो चाह वेख लिया फुल बत्ती वाली नींद फिर भी उन्नी तो चाह मैं लग्या नहीं अज तक कोई काम करती है तो यह वैसे स्वाद में पी लेना मैंने रोटी तो बाद वधिया लगती रोटी तो बाद तुरत बस बनाई तो चाह की कप्पी पी लेना चाह पत्ती फुल तो मिठा रोक के पीना थोड़ा जहा पत्ती लाल गलाल चाह पी दी आप बाकी भाई बने रहो ब्लॉग के नाल गग्गू आखी माड़ा जहा लाइक कमेंट शेयर
ਇੰਨਾ ਉੱਚੀ ਨਾ ਬੋਲ ਗੰਦਰਾ ਕਰਨਾ ਪੜਦੇ ਸੀਗੇ ਨੀਂਦ ਦਾ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਅਤੇ ਬਾਕੀ ਬਈ ਮੌਸਮ ਠੰਡਾ ਠਾਰ ਹੋਇਆ ਪਿਆ ਸੂਰਜ ਦੀ ਅੱਜ ਕੋਈ ਬਾਹ ਨਹੀਂ ਚੱਲ ਰਹੀ ਇੱਥੇ ਜੀ ਹੁੰਦਾ ਕਿਤੇ ਅਤੇ ਅੱਜ ਦਿਖਾਈ ਨਹੀਂ ਦੇ ਰਹੇ ਸੂਰਜ ਸਾਹਿਬ ਅਤੇ ਆਪਾਂ ਬਾਗੋ ਬਾਗ ਹਾਂ ਕਿਉਂਕਿ ਠੰਡੀ ਹਵਾ ਚੱਲ ਰਹੀ ਆ ਦੇਖ ਦੇਖੋ ਕਿਵੇਂ ਹੱਲ ਰਹੀ ਆ ਅਤੇ ਮੌਸਮ ਪੂਰਾ ਚਿਲ ਮੋੜ ਆ ਚਿਲ ਮੋੜ ਅਤੇ ਗੱਗੂ ਹੋ ਰਿਹਾ ਸਲੋਟ ਹੋ ਰਿਹਾ ਬਾਈ ਭੱਜਿਆ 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 ਅਤੇ ਟਰੈਕਟਰ ਆਪਾਂ ਖੜਾ ਤਾ ਉੱਥੇ ਦੋ ਮਿੰਟ ਆਹ ਸਿੱਧਾ ਇਹ ਕਰਕੇ ਆਉਂਦੇ ਖਾਲ ਮਾੜਾ ਜਿਹਾ ਪਾਣੀ ਪੈਂਦਾ ਹੋਜੂ ਇਹਦੇ 'ਚ ਅਤੇ ਕੱਲ੍ਹ ਨੂੰ ਆਉਣਗੇ ਆਪਣੇ ਝੋਨੇ ਵਾਲੇ ਬੰਦੇ ਦੂਜੇ ਅਤੇ ਫਿਰ ਇਹਦੇ 'ਚ ਵੀ ਲਾਵਾਂਗੇ ਤਿਆਰੀ ਆ ਬਈ ਅਤੇ ਆਖਿਰ ਮੰਨ ਨਹੀਂ ਗਿਆ ਅੱਜ ਕਹਿੰਦੇ ਤੜਕੇ ਆਵਾਂਗੇ ਤੜਕੇ ਆਵਾਂਗੇ ਤੜਕੇ ਆਵਾਂਗੇ ਬਾਣ ਕਰ ਲਓ ਰੇੜੀ ਕਹਿੰਦੇ ਅਤੇ ਆਹ ਮੀਂਹ ਵਾਲਾ ਪਾਣੀ ਆ ਬਈ ਸਾਰਾ ਜਿਹੜਾ ਖੜਾ ਗਾ ਅਤੇ ਹੁਣ ਇੱਥੇ ਥੋੜ੍ਹੀ ਮੋਟੀ ਕਾਚੀਆਂ ਲਾ ਕੇ ਅਤੇ ਇਹਨੂੰ ਵਧੀਆ ਬਣਾ ਕੇ 10 ਕੁ ਮਿੰਟ ਲਾਉਣਾ ਅਤੇ ਉਹਨੇ ਗੱਗੂ ਲਾਊਗਾ ਬਾਕੀ ਝੁੱਟੀ ਪਈ ਇਹਦੇ 'ਤੇ ਇਕੱਲਾ ਹੀ ਸ਼ੇਰ ਬਥੇਰਾ ਕਹਿੰਦਾ ਇਕੱਲੇ ਕਿੰਨਿਆਂ ਵਰਗਾ 100 ਵਰਗਾ ਠੀਕ ਹੈ ਨਾ ਇਹਦੇ 'ਚ ਪਾਣੀ ਪੈਂਦਾ ਕਰਾ ਜਾਂਦੇ ਹਾਂ ਅਤੇ ਬਾਕੀ ਫਿਰ ਕੱਦੂ ਜੀ ਤੀਰ ਮਾਰਾਂਗੇ ਬਸ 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 ਹਟ ਜਾ ਹਟ ਜਾ ਹਟ ਜਾ ਤੈਨੂੰ ਦੱਸਾਂ ਮੈਂ ਜਮਾਂ ਹੀ ਮੂਡ ਖਰਾਬ ਕਰੇਗਾ ਜਿੰਨਾ ਕੁ ਹੈਗਾ ਕੰਮ ਕਰਨ ਦਾ ਤੀਆ ਨਰਮੇ ਵਾਲਾ ਕਿੱਲਾ ਜਿਹਾ ਰੱਖਿਆ ਹੋਇਆ ਸੀ ਕੋਈ ਬੈਂਗਣੀ ਉੱਗੜਦੀ ਦੇਖਦੀ ਨਹੀਂ ਕੋਈ ਟਮਾਟਰ ਲਾਇਆ ਫੁੱਲ ਆ ਅਤੇ ਊਂ ਕਾਲਾ ਪੀੜਾ ਜਿਹਾ ਹੋ ਰਿਹਾ ਅਤੇ ਗੱਗੂ ਕਹਿੰਦਾ ਇਹਨੂੰ ਵੀ ਦੱਖੂ ਦਾਣਾ ਦੇ ਦਿਆਂਗੇ ਕਿਰਾਂ ਹਾ ਝੋਨਾ ਲਾ ਲਈਏ ਅਤੇ ਜੇ ਫੱਕ ਪਨੀਰ ਹੀ ਕੋਈ ਕਿਸੇ ਪਾਸੋਂ ਮਿਲਦੀ ਹੋਈ ਅਤੇ ਫਿਰ ਇਹਨੂੰ ਵੀ ਗੋਲ ਕਰ ਦਿਆਂਗੇ ਚੱਲ ਵੀ ਗੱਗੂ ਕਰੀਏ ਕੰਮ ਸ਼ੁਰੂ ਲੈ ਕੇ ਰੱਬ ਦੇ ਨਾਂ ਕਹਿ ਸਤਨਾਮ ਸ਼੍ਰੀ ਵਾਹਿਗੁਰੂ ਕੀ 11 ਦਾ ਦੂਜਾ ਇੰਜਣ ਇਹਦੇ 'ਚ ਮੂਸੇ ਵਾਲਾ ਕਿਹੜਾ ਕਹਿੰਦਾ ਸੀ ਗੱਗੂ 69 11 ਧਾਕੜ ਜੋ ਉੱਭਰ ਹੈ ਸਾਡਾ ਚਲੋ ਭਰਾ ਆਪਾਂ ਵੀ ਕਰ ਲਈਏ ਕੰਮ ਫਿਰ ਕਈ ਬੰਦੇ ਕਹਿ ਦਿੰਦੇ ਇਕੱਲੀ ਵੀਡੀਓ ਬਣਾਈ ਜਾਂਦਾ ਰਹਿਣਾ ਬਾਈ ਅਤੇ ਇਕੱਲੀ ਵੀਡੀਓ ਨਹੀਂ ਬਣਾਉਂਦੇ ਵੀ ਅਸੀਂ ਕੰਮ ਦੇ ਨਾਲ ਵੀਡੀਓ ਬਣਾਉਂਦੇ ਹਾਂ ਵਿੱਚ ਦੀ ਸਾਂਝ ਲੈ ਲਈ ਦਾ ਬਹਾਨੇ ਨਾਲ ਨਾਲੇ ਅਤੇ ਕਿਰਾਂ ਆਹ ਖਾਲ ਜਿਹਾ ਕਰ ਦਈਏ ਸੈੱਟ ਬਾਈ ਖਾਲ ਸਾਹਿਬ ਬਣ ਕੇ ਰੈਡੀ ਨੇਗੇ ਅਤੇ ਪੋਚਦੇ ਆਪਾਂ ਅਤੇ ਥੋੜ੍ਹੀ ਜਿਹੀ ਵੱਟ ਖੜੀ ਕਰਕੇ ਕਾਚੀਆਂ ਲਾਉਣੀਆਂ ਸੀ ਇਹਦੇ 'ਤੇ ਅਤੇ ਇਹ ਤਾਂ ਆਪਣੇ ਪਿੰਡ ਵਾਲਿਆਂ ਦਾ ਸਾਰਿਆਂ ਨੂੰ ਪਤਾ ਕਹੀ ਹੋਇਆ ਕਹਿਣਗੇ ਬਾਈ ਕਹਿੰਦੇ ਇਹ ਤਾਂ ਕੀ ਦੱਸ ਦਾਂਗਾ ਅਤੇ ਇੱਕ ਨਾ ਆਹ ਜਿਹੜੀ ਉੱਤੇ ਵੱਟ ਬਣਾਈ ਸੀ ਸਾਡੇ ਧਿਆਨ 'ਚੋਂ ਗੱਲ ਨਿਕਲ ਗਈ ਸਾਡੇ ਕੋਲ ਜਿੰਦਰੀ ਪਈ ਸੀ ਇੱਥੇ ਅਤੇ ਇਹ ਦੂਜੇ ਤਵੀਆਂ ਵਾਲੇ ਜਿੰਦਰੇ ਨਾਲ ਪਾਈ ਸੀ ਅਤੇ ਚਿੱਕੜ 'ਚ ਇਹ ਇਹੋ ਜਿਹੀ ਪੈਂਦੀ ਆ ਅਤੇ ਊਂ ਠੀਕ ਬਣ ਜਾਂਦੀ ਜਿਵੇਂ ਹੁਣ ਤਾਂ 8 ਜੇ ਗਈ ਉਦੋਂ ਗਿੱਲੀ ਗਿੱਲੀ ਵਧੀਆ ਪੁੱਛੀ ਜਾਂਦੇ ਸਾਨੂੰ ਟਾਈਮ ਨਹੀਂ ਲੱਗਿਆ ਹੈਗਾ ਅਤੇ ਇਹਨੂੰ ਗਿੱਲੀ ਗਿੱਲੀ ਦੇ ਮਗਰ ਇਹਦੇ ਵੀ ਇੱਕ ਗੱਲ ਸਾਡੇ ਧਿਆਨ 'ਚ ਆਈ ਸੀ ਕਿ ਇੱਕ ਦੋ ਬੰਦੇ ਕਹਿੰਦੇ ਸੀ ਮਾਰ ਕੇ ਦੇਖਿਆ ਦੂਜੀ ਜਿੰਦਰੀ ਹੁੰਦੀ ਆਪਣੀ ਸਿੰਪਲ ਜਿਹੜੀ ਟੈਟ ਮਾਰ ਜਿੰਦਰਾ ਪੈਂਦਾ ਹੁੰਦਾ ਇਹ ਇੱਕ ਤਾਂ ਤਵੀਆਂ ਵਾਲਾ ਹੁੰਦਾ ਇੱਕ ਸਿੰਪਲ ਤੀਜੀ ਇਹਦੇ 'ਚ ਗਿੱਲੀ ਗਿੱਲੀ ਅਤੇ ਉਹ ਮਾਰਦੇ ਪੋਚਿਆਂ ਵਰਗਾ ਕੰਮ ਹੀ ਹੋ ਜਾਂਦਾ ਨਾਲੇ ਵੱਟ ਇਹ ਖੜੀ ਹੋ ਜਾਂਦੀ ਹੈਗੀ ਅਤੇ ਇਹੋ ਜੀ ਗੱਲਬਾਤ ਭਾਈ ਕਿਸੇ ਕੋਲ ਕੋਈ ਦੋਨੇ ਚੀਜ਼ਾਂ ਅਵੇਲੇਬਲ ਹੋਈਆਂ ਮੌਕੇ 'ਤੇ ਮੌਜੂਦ ਹੋਈਆਂ ਤਾਂ ਮਾਰ ਕੇ ਵੇਖ ਲਿਓ ਇਹ ਜਿੰਦਰਾ ਜਿੰਦਰੀ ਦੂਜੀ ਹਾਂਜੀ ਗੇਮ ਕਰਕੇ ਦੇਖੀਏ ਕਿਹੜੀ ਹੈ ਕਿਹੜਾ ਹੁੰਦੇ ਉਹ ਆਪਣੇ ਕੋਲ ਜਿੰਦਰੀ ਪਈ ਹੈ ਅੱਛਾ ਬੜਾ ਟਾਈਮ ਲੱਗਦਾ ਜੀ ਰੋਟਾਵੇਟਰ ਕੱਢਣ ਦੇ ਬੰਦੇ ਸਾਡੇ ਬਈ ਫੱਕ ਪੱਟੀ ਜਾਂਦੇ ਸੀ ਅਤੇ ਹੁਣ ਕੱਦੂ ਜਦੀਰ ਮਾਰਦਾ ਜਾ ਕੇ ਆ ਜਾ ਕੋਈ ਨਾ ਅਤੇ ਇਹਦੇ 'ਚ ਕਰਨਾ ਆ ਕੱਦੂ ਅਤੇ ਜਿੱਦਾਂ ਆਹ ਝੋਨਾ ਲਾਇਆ ਸੀ ਅਤੇ ਉੱਥੇ ਉਹ ਝੋਨੇ ਵਾਲੇ ਬੰਦੇ ਨੂੰ ਮੈਂ ਕਿਹਾ ਤੁਸੀਂ ਇੱਧਰ ਬੱਟ ਦੇ ਨਾਲ ਨਾਲ ਦੀ ਆ ਜਾਓ ਵੀ ਵਾਹਣ ਕਾਰੜਾ ਹੈਗਾ ਕਹਿੰਦੇ ਨਾ ਇੱਧਰ ਤਾਂ ਅਸੀਂ ਜਵਾਕਾਂ ਨੂੰ ਹਟਾਈ ਜਾਂਦੇ ਹਾਂ ਕਹਿੰਦੇ ਇਹਦੇ 'ਚ ਝੋਨਾ ਬੀਜਿਆ ਪਿਆ ਅਤੇ ਝੋਨਾ ਨਹੀਂ ਹੈਗਾ ਮੈਂ ਕਿਹਾ ਭਾਈ ਇਹ ਡੀਲਾ ਹੈਗਾ ਅਤੇ ਜਿਹੜਾ ਵਿੱਚ ਪਾਣੀ ਦੀ ਬਾਰੀ ਲਾਈ ਹੋਈ ਸੀ ਅਤੇ ਉੱਤੋਂ ਦੀ ਫਿਰ ਮੀਂਹ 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 ਪਈ ਗਿਆ ਅਤੇ 2 ਵਾਰੀ ਵਾਹ ਵੀ ਦਿੱਤਾ ਅਤੇ ਕੰਮ ਫਿਰ ਨਹੀਂ ਸੂਤ ਆਇਆ ਸੀਗਾ ਅਤੇ ਆਹ ਕੱਲ੍ਹ ਲਾਉਂਦੇ ਸੀ ਇੰਨਾ ਕੁ ਛੱਡ ਗਏ ਉਹਨਾਂ ਨੂੰ ਸ਼ਾਮ ਪੈ ਗਈ ਕੱਲ੍ਹ ਲੇਟ ਆਏ ਸੀਗੇ ਅਤੇ ਅੱਜ ਹੁਣ ਉਹ ਪਨੀਰੀ ਪੱਟ ਕੇ ਆਉਣ ਵਾਲੇ ਜਿਹਨੂੰ ਇਹ ਲਾਉਣਗੇ ਅਤੇ ਉਹਦੇ ਨੂੰ ਆਪਾਂ ਆਹ ਕੱਦੂ ਕਰਦੇ ਹਾਂ ਕਿਰਾਂ ਦਿਨ ਸਭ ਦੇ ਵੱਖਰੇ ਦੀ ਕਿਸੇ ਦੀ ਲੋੜ ਕਿਸੇ ਦਾ ਜ਼ੋਰ ਅਸੀਂ ਕੀ ਕਰੀਏ ਹੋਇਆ ਹੋਇਆ ਬੰਦ ਹੋ ਜਾ ਅਤੇ ਭਾਈ ਬਾਹ ਦੇ ਡੀਲੇ ਹੋਣੇ ਅਤੇ ਮਤਲਬ ਕੱਦੂ ਕਰਦੇ ਆ ਕਿਆਰੇ 'ਚ ਅਤੇ ਉਹ ਬੰਦੇ ਜਿਹੜਾ ਰਹਿੰਦਾ ਸੀ ਕੱਲ੍ਹ ਵਾਲਾ ਅਤੇ ਉਹਦੇ 'ਚ ਲਾਈ ਜਾਂਦੇ ਆ ਡਕਮ ਡੱਕੇ ਅਤੇ ਪੱਟ ਲਏ ਪਨੀਰੀ ਅਤੇ ਗੱਗੂ ਹੋਰੇ ਇੱਧਰ ਭਾਈ ਵੱਟਾਂ ਬੰਦ ਕਰੀ ਜਾਂਦੇ ਆਹੋ ਖਿੱਚਦੇ ਆ ਥੋੜ੍ਹਾ ਜਿਹਾ ਖੁੰਝਾ ਜਿਹਾ ਅਤੇ ਪਾਣੀ ਥੋੜ੍ਹਾ ਜਿਹਾ ਘੱਟ ਆ ਉਸ ਕਿਆਰੇ 'ਚ ਤਾਂ ਲਾਈਟ ਆਉਣ ਵਾਲੀ 2 ਵਜੇ ਅਤੇ ਆਹ ਡੀਲਾ ਸਾਹਿਬ ਹੋਰਾਂ ਦੀ ਹੁਣ ਬਾਰੀ ਆ ਅਤੇ ਇੱਧਰੋਂ ਦਾਸ ਆਪ ਥੱਲੇ ਡੁੱਲੂ ਆ ਰਸ ਦਾ ਸਾਰਾ ਹੁਣ ਡੁੱਲ ਗਿਆ ਰਸ ਦਾ ਗੱਗੂ ਭਾਈ ਅਨਾਰ ਲਿਆਇਆ ਸੀ ਘਰੋਂ ਖਾਣ ਨੂੰ ਮੈਂ ਚਰ ਲਾਂਗੇ ਤਾਂ ਫਿਰ ਚੱਕ ਲਿਆ
ਤੇ ਪਿੱਛੇ ਬੰਦੇ ਸੁਣ ਰਹੇ ਆਪਣੇ ਝੋਨੇ ਵਾਲੇ ਗੱਲਾਂ ਕਰਦੇ। ਜ਼ਿਆਦਾ ਨੇੜੇ ਤੋਂ ਨਹੀਂ ਦਿਖਾਵਾਂਗੇ ਪ੍ਰਾਈਵੇਸੀ, ਇਸ ਗੱਲ ਦਾ ਆਪਾਂ ਧਿਆਨ ਰੱਖੀਏ ਕਿ ਨਹੀਂ ਗੱਗੂ। ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਹੈ ਕਿ ਨਹੀਂ। ਵਿਚਾਰਾ ਹੁਣ ਥੋੜ੍ਹਾ ਟਾਈਮ ਰੈਸਟ ਕਰਦੇ ਹਾਂ, 5-10 ਮਿੰਟ ਕੋਈ ਨਾ ਖਾਧੀ ਹੋਊ, ਖੇਤਾਂ 'ਚ ਤਾਂ ਹੀ ਚੱਲ ਜਾਂਦਾ ਕੰਮ। ਭਰਦੇ ਹਾਂ ਕੋਲਾ, ਕੋਈ ਭਰਦੇ ਕੋਲਾ ਸਾਨੂੰ ਇੰਨੇ ਤਾਂ ਨਹੀਂ ਖਾਵਾਂਗੇ ਆਪਾਂ, ਡੋਲ ਨਹੀਂ ਭਰੀ ਉਹਨਾਂ ਨੂੰ ਫੜਾ ਦੇ ਆਹ ਡੋਲੂ ਤੇ ਆਹ ਚਾਹ ਜੂ ਸਾਰਾ ਕੁਛ। ਪਹਿਲਾਂ ਪ੍ਰਸ਼ਾਦੇ ਛਕਦੇ ਆ ਤੇ ਚਾਲਣੀ ਆਈ ਆ ਕਹਿੰਦੇ ਚਿਪੜਾਂ ਵਾਲੀ, ਤੇ ਇੱਧਰੋਂ ਭਾਈ ਗੱਗੂ ਲੱਗਿਆ ਪਿਆ ਉਂਗਲਾਂ ਨਾਲ ਭਈਆਂ ਵਾਲੇ ਟਾਈਪ ਤੇ ਖਾਣ ਚੌਲ ਐਂ, ਤੇ ਲਾਈਟ ਆ ਗਈ ਮੋਟਰ ਚੱਲੀ ਜਾਂਦੀ ਆ ਤੇ ਪੇਟ ਮੈਂ ਦੌੜ ਰਹੇ ਹਾਂ। ਚੂਹੇ ਤੇ ਆਪਣੇ ਚਾਵਲਾ ਪਏ ਹੋਈ ਟੀਸੀ ਲਾਈ, ਇਹਨਾਂ 'ਚੋਂ ਗੱਗੂ ਨੂੰ ਖਵਾ ਦੇਵਾਂਗੇ, ਦੇਖਿਆ ਗੱਗੂ ਠੀਕ ਹੈ। ਅਤੇ ਬਾਕੀ ਸੌਦਾ ਭਾਈ ਡੋਲਨੀ ਵਾਲਾ ਵੀ ਰੱਖ ਲਿਆ ਨੇ ਵਾਹਵਾ ਸਾਰੇ, ਕਹਿੰਦਾ ਖਾਵਾਂਗੇ ਰੱਜ ਕੇ। ਐਂ ਪ੍ਰਸ਼ਾਦਾ ਪਾਣੀ ਛੱਕ ਕੇ ਚੌਲ ਚੂਲ ਖਾ ਕੇ ਅਤੇ ਇੱਥੇ ਪੱਲੀ 'ਤੇ ਲੇਟ ਗਿਆ ਸੀ ਥੋੜ੍ਹਾ ਟਾਈਮ, ਅਤੇ ਨੀਂਦ ਚੜ੍ਹੀ ਜਾਂਦੀ ਸੀ ਹੁਣ ਕਾਫੀ ਸਾਰੀ, ਥੋੜ੍ਹਾ ਜਿਹਾ ਬਲੌਗ ਐਡਿਟ ਕਰ ਰਿਹਾ ਸੀਗਾ, ਫੋਨ ਡਿੱਗ ਜਾਂਦਾ ਸੀ ਹੱਥ, ਫੋਨ ਡਿੱਗ ਜਾਂਦਾ ਸੀ ਅਤੇ ਹੁਣ ਹੰਬਲਾ ਜਿਹਾ ਮਾਰ ਕੇ ਖੜ੍ਹਾ ਹੋ ਗਿਆ ਇੱਕ ਵਾਰੀ, ਅਤੇ ਇੱਕ ਡੱਬਰ ਉੱਥੇ ਹੋਰ ਰਹਿੰਦਾ ਫਿਲਹਾਲ, ਉਹਦਾ ਕਰਦਾ ਕੱਦੂ ਜਾ ਕੇ ਫਿਰ ਬੰਦੇ ਆ ਜਾਣਗੇ ਸਵੇਰੇ ਦੁਬਾਰੇ ਆਪਣਾ ਉਹਦੇ 'ਚ ਕਰਨਾ ਆ, ਅਤੇ ਲਾਇਕ ਜ਼ਰੂਰ ਕਰੀ ਜਾਓ ਵੀਰ ਬਣ ਕੇ ਸਾਡੀ ਇੰਨੀ ਕੁ ਮਿਹਨਤ ਨੂੰ, ਬਸ ਇੱਕੋ ਰਿਕੁਐਸਟ ਆ ਬਸ। ਅਤੇ ਇੱਧਰ ਭਾਈ ਗੱਗੂ ਕੋਲ ਕੋਈ ਬਾਲਟੀ ਵਗੈਰਾ ਹੈ ਨਹੀਂ ਸੀ ਪਾਣੀ ਪਾਉਣ ਨੂੰ, ਅਤੇ ਗੱਗੂ ਨੇ ਪੈਪ ਨਾਲ ਜਿਗਾੜ ਲਾਇਆ ਹੋਇਆ ਅਤੇ ਕੱਢੀ ਜਾਂਦਾ ਕੱਖਾਂ ਕੱਢਿਆ ਧੁੱਕੀ ਆ ਮਚਾ ਦੂੰਗਾ, ਕਹਿੰਦਾ ਸਾਰੇ ਜਿਹੜੇ ਫਾਲਤੂ ਦੇ ਕੱਖ ਨੇ। ਅਤੇ ਇੱਧਰ ਭਾਈ ਧੁੱਕੀ ਨਿਕਲੀ ਪਈ ਆ ਆਪਣੀ, ਗਰਮੀ ਨੇ ਕੱਢੀ ਪਈ ਆ, ਅਤੇ ਪਿੱਛੇ ਪੈਪ ਆਪਣੀ ਜਿਹੜੀ ਇੱਧਰ ਸੀ ਪਹਿਲਾਂ ਉਹ ਚੱਕ ਕੇ ਉੱਧਰ ਰੱਖ ਲਈ ਕਿਉਂਕਿ ਕੱਲ੍ਹ ਨੂੰ ਉਹਦੇ 'ਚ ਝੋਨਾ ਲਾਉਣਾ ਆ। ਅਤੇ ਅੱਜ ਦੇ ਪ੍ਰੋਗਰਾਮ ਦੀ ਆਪਾਂ ਇੱਥੇ ਸਮਾਪਤੀ ਕਰਨ ਲੱਗੇ ਹਾਂ, ਅਤੇ ਕੰਮ ਤਾਂ ਹਜੇ ਹੋਰ ਵੀ ਕਰਨਾ ਹੈ ਇੱਥੇ, ਅਤੇ ਲੇਟ ਆ ਫਿਰ ਹੋ ਜਾਂਦੇ ਆ, ਬਾਅਦ 'ਚ ਗੱਲਬਾਤ ਨਹੀਂ ਬਣਦੀ, ਟਾਈਮ ਨਾਲ ਹੀ ਆਪਣਾ ਬਲੌਗ ਮੈਂ ਐਕਸਪੋਰਟ ਕਰ ਲੈਣਾ ਐਡਿਟ ਕਰਕੇ, ਅਤੇ ਫਿਰ ਜਿੰਮ 'ਚ ਵੀ ਜਾਣਾ ਹੁੰਦਾ ਅਤੇ ਉੱਥੇ ਵੀ ਟਾਈਮ ਲੱਗ ਜਾਂਦਾ, ਅਤੇ ਫਿਰ ਜਿੰਮ ਤੋਂ ਵਾਪਸ ਆ ਕੇ 10 ਵਜੇ ਵਿਹਲਾ ਹੁੰਦਾ ਮੈਂ ਹੱਥ ਮੂੰਹ ਧੋ ਕੇ ਨਹਾ ਨੂ ਕੇ, ਅਤੇ ਫਿਰ ਉਦੋਂ ਫਿਰ ਨੀਂਦ ਵਾਲਾ ਕੰਮ ਓਵਰ ਹੋ ਜਾਂਦਾ ਅਤੇ ਉਦੋਂ ਐਡਿਟ ਵੀ ਨਹੀਂ ਹੁੰਦਾ ਅਤੇ ਨਾ ਹੀ ਅਪਲੋਡ ਲੱਗੇ, ਅਤੇ ਇਸੇ ਕਰਕੇ ਥੋੜ੍ਹਾ ਮੈਂ ਹੈਂ ਇੰਨੀ ਕਰਨੀ ਆ, 50 ਕੁ ਪਾ ਲਾ ਇੱਕ ਗੇੜਾ ਇੱਥੇ ਪਹੀ ਤੱਕ ਹੀ ਰਹਿ ਗਿਆ। ਅਤੇ ਬਾਕੀ ਭਾਈ ਇੰਨੀ ਕੁ ਗੱਲਬਾਤ ਹੁੰਦੀ ਆ, ਹਜੇ ਤਾਂ ਆਪਣੇ ਸਿੰਪਲ ਜਿਹੇ ਬਲੌਗ ਹੁੰਦੇ ਆ, ਤੁਸੀਂ ਜੁੜੇ ਰਹੋ ਚੈਨਲ ਦੇ ਨਾਲ ਅਤੇ ਵਧੀਆ ਗੱਲ ਵੀ ਬਣਾ ਦਾਂਗੇ ਆਪਾਂ ਹੌਲੀ ਹੌਲੀ। ਅਤੇ ਧੰਨਵਾਦ ਦਿਲ ਤੋਂ ਸਾਰਿਆਂ ਦਾ ਜਿਹੜੇ ਚੈਨਲ ਦੇ ਨਾਲ ਜੁੜੇ ਹੋਏ, ਦਿਲ ਤੋਂ ਸਪੋਰਟ ਕਰਦੇ ਆ ਜਿਹੜੇ, ਅਤੇ ਮਿਹਰਬਾਨੀ ਉਹਨਾਂ ਸੱਜਣਾਂ ਦੇ ਵੀਰਾਂ ਦੀ, ਭਾਈਆਂ ਦੇ ਭੈਣਾਂ ਦੀ। ਅਤੇ ਫਿਰ ਸਮਾਪਤੀ ਅੱਜ ਦੇ ਬਲੌਗ ਦੀ ਇੱਥੇ, ਅਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ, ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਜਿਓ, ਜਾਂਦੇ ਜਾਂਦੇ ਚੈਨਲ 'ਤੇ ਪਹਿਲੀ ਵਾਰੀ ਆਇਓ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।